ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇਰਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਗੱਲਬਾਤ ਕਰਾਂਗੇ ਅਮਰੀਕਾ ਦੀਆਂ तमाम ਵੱਡੀਆਂ ਖਬਰਾਂ ਦੀ। ਬਾਰਡਰ ਤੇ ਕਈ ਪਾਰਟੀਆਂ ਨੂੰ ਚਿੰਤਾਜਨਕ ਹਾਲਤ ਦੇ ਵਿੱਚ ਛੱਡਿਆ ਗਿਆ, ਜਿਸ ਤੋਂ ਬਾਅਦ ਕਈ ਮਨੁੱਖੀ ਤਸਕਰਾਂ ਖਿਲਾਫ ਕਾਰਵਾਈ ਕੀਤੀ ਗਈ ਹੈ। ਦਰਅਸਲ ਯੂਐਸ ਕੈਨੇਡਾ ਬਾਰਡਰ ਦੇ ਨਾਲ ਜੁੜੀ ਹੋਈ ਇੱਕ ਖਬਰ ਹੈ, ਜਿੱਥੇ ਕੁਝ ਭਾਰਤੀ ਮੂਲ ਦੇ ਵਿਅਕਤੀਆਂ ਨੂੰ ਇੱਥੇ ਬਾਰਡਰ ਤੇ ਛੱਡ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਮਨੁੱਖੀ ਤਸਕਰੀ ਦੇ ਮਾਮਲੇ ਦੇ ਸੰਬੰਧ ਵਿੱਚ ਹੁਣ ਚਾਰजेस ਲਗਾਏ ਗਏ ਹਨ। ਬਾਰਡਰ ਉੱਪਰ ਭਾਰਤੀਆਂ ਨੂੰ ਕਾਫੀ ਖਰਾਬ ਸਥਿਤੀ ਵਿੱਚ ਛੱਡ ਦਿੱਤਾ ਗਿਆ, ਜਿਸ ਤੋਂ ਬਾਅਦ ਅਜਿਹਾ ਕਰਨ ਵਾਲੇ ਮਨੁੱਖੀ ਤਸਕਰਾਂ ਖਿਲਾਫ ਕਾਰਵਾਈ ਕੀਤੀ ਗਈ ਹੈ। ਦਰਅਸਲ ਯੂਐਸ ਕੈਨੇਡਾ ਬਾਰਡਰ ਦੇ ਉੱਪਰ 11 ਗੁਜਰਾਤੀਆਂ ਨੂੰ ਕਾਫੀ ਬੁਰੀ ਹਾਲਤ ਦੇ ਵਿੱਚ ਛੱਡਿਆ ਗਿਆ। ਡਿਟੈਂਸ਼ਨ ਆਫ ਕ੍ਰਾਈਮ ਬ੍ਰਾਂਚ ਅਹਿਮਦਾਬਾਦ ਵੱਲੋਂ ਇਸ ਸੰਬੰਧੀ ਕਾਰਵਾਈ ਕੀਤੀ ਗਈ, ਜਿੱਥੇ ਉਹਨਾਂ ਨੇ 3 ਸਸਪੈਕਟਡ ਮਨੁੱਖੀ ਤਸਕਰਾਂ ਖਿਲਾਫ ਚਾਰजेस ਲਗਾਏ ਹਨ। ਇਹਨਾਂ ਵੱਲੋਂ 11 ਗੁਜਰਾਤੀਆਂ ਨੂੰ ਕੈਨੇਡਾ ਬਾਰਡਰ ਦੀ ਰਾਹੀਂ ਅਮਰੀਕਾ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਸੀ। ਇਸ ਦੌਰਾਨ 4 ਪਰਿਵਾਰਕ ਮੈਂਬਰ, ਜਿਨ੍ਹਾਂ ਵਿੱਚ 2 ਬੱਚੇ ਵੀ ਸ਼ਾਮਲ ਸਨ, ਉਹਨਾਂ ਦੀ ਪਿਛਲੇ ਸਾਲ ਜਾਨ ਚਲੀ ਗਈ। ਪੁਲਿਸ ਵੱਲੋਂ ਉਦੋਂ ਤੋਂ ਹੀ ਕਾਰਵਾਈ ਕੀਤੀ ਜਾ ਰਹੀ ਸੀ। ਜਿਨ੍ਹਾਂ ਖਿਲਾਫ ਕਾਰਵਾਈ ਕੀਤੀ ਗਈ ਹੈ, ਉਹਨਾਂ ਦੇ ਨਾਮ ਭਾਵੇਸ਼ ਪਟੇਲ ਉਮਰ 48 ਸਾਲ, ਚੁੰਨੀ ਲਾਲ ਪਟੇਲ ਉਮਰ 42 ਸਾਲ ਅਤੇ ਦਸ਼ਰਤ ਪ੍ਰਤਾਪ ਚੌਧਰੀ ਉਮਰ 45 ਸਾਲ ਦੇ ਕਰੀਬ ਦੱਸੀ ਗਈ ਹੈ। ਜਿਸ ਪਰਿਵਾਰ ਦੇ ਨਾਲ ਬਾਰਡਰ ਦੇ ਉੱਪਰ ਭਾਣਾ ਵਾਪਰਿਆ ਸੀ, ਉਹਨਾਂ ਵੱਲੋਂ ਆਪਣਾ ਦਰਦ ਬਿਆਨ ਕੀਤਾ ਗਿਆ, ਜਿੱਥੇ ਪੀੜਤ ਦੇ ਪਿਤਾ ਦਾ ਕਹਿਣਾ ਹੈ ਕਿ ਉਸਦੇ ਬੇਟੇ ਨੇ ਕਿਵੇਂ 2 ਵਾਰ ਅਮਰੀਕਾ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ। ਉਹਨਾਂ ਵੱਲੋਂ ਗੈਰ ਕਾਨੂੰਨੀ ਤਰੀਕੇ ਦਾਖਲ ਹੋਣ ਦੀ ਯੋਜਨਾ ਬਣਾਈ ਗਈ ਸੀ। ਪਿਤਾ ਦਾ ਕਹਿਣਾ ਹੈ ਕਿ ਉਸਦੇ ਬੇਟੇ ਨੇ ਉਸਨੂੰ ਦੱਸਿਆ ਕਿ ਉਹ ਕੈਨੇਡਾ ਟੂਰਿਸਟ ਵੀਜ਼ੇ ਉੱਪਰ ਜਾ ਰਿਹਾ ਹੈ ਤੇ ਉਸਦੇ ਪਿਤਾ ਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ ਕਿ ਉਸਦਾ ਬੇਟਾ ਕਿਹੜੇ ਏਜੰਟ ਦੇ ਰਾਹੀਂ ਗਿਆ ਹੈ। ਉਸਦੇ ਬੇਟੇ ਵੱਲੋਂ ਕਈ ਵਾਰ ਵੀਜ਼ਾ ਅਪਲਾਈ ਕੀਤਾ ਗਿਆ, ਪਰ ਉਹ ਰਿਜੈਕਟ ਹੋ ਗਿਆ। ਅਮਰੀਕਾ ਦੇ ਇੱਕ ਹਿੱਸੇ ਤੋਂ ਭਾਰਤੀ ਭਾਈਚਾਰੇ ਦੇ ਨਾਲ ਜੁੜੀ ਹੋਈ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਿ ਇਸ ਨੌਜਵਾਨ ਦੀ ਉਮਰ ਮਹਿਜ਼ 21 ਸਾਲ ਦੇ ਕਰੀਬ ਸੀ। ਮਾਮਲੇ ਦੀ ਜਾਂਚ ਪੜਤਾਲ ਜਾਰੀ ਹੈ। ਭਾਰਤੀ ਭਾਈਚਾਰੇ ਦੇ ਨਾਲ ਜੁੜੀ ਹੋਈ ਅਮਰੀਕਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਜੀ ਹਾਂ, ਫਿਲਾਡੈਲਫੀਆ ਦੇ ਨਾਲ ਸੰਬੰਧਿਤ ਇਹ ਘਟਨਾ ਦੱਸੀ ਗਈ ਹੈ, ਜਿੱਥੇ 21 ਸਾਲਾ ਭਾਰਤੀ ਮੂਲ ਦੇ ਵਿਦਿਆਰਥੀ ਤੇ ਗੋਲੀ ਮਾਰ ਕੇ ਉਸਦਾ ਕਤਲ ਕਰ ਦਿੱਤਾ ਗਿਆ। ਮੀਡੀਆ ਰਿਪੋਰਟ ਦੇ ਵਿੱਚ ਇਸ ਘਟਨਾ ਦਾ ਜ਼ਿਕਰ ਕੀਤਾ ਗਿਆ। ਪੀੜਤ ਵਿਦਿਆਰਥੀ ਦੀ ਪਹਿਚਾਣ ਜੁੜ ਚਾਕੂ ਵਜੋਂ ਦੱਸੀ ਗਈ ਹੈ। ਜਾਣਕਾਰੀ ਮੁਤਾਬਕ ਜਦੋਂ ਇਹ ਨੌਜਵਾਨ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਅਣਪਛਾਤੇ ਹਮਲਾਵਰਾਂ ਨੇ ਉਸ ਨੂੰ ਗੋਲੀ ਮਾਰ ਦਿੱਤੀ। ਇੱਕ ਮੀਡੀਆ ਰਿਪੋਰਟ ਤੋਂ ਆਈ ਜਾਣਕਾਰੀ ਮੁਤਾਬਕ ਪੀੜਤ ਦੇ ਮਾਤਾ-ਪਿਤਾ ਲਗਭਗ 30 ਸਾਲ ਪਹਿਲਾਂ ਕੇਰਲ ਦੇ ਜ਼ਿਲ੍ਹੇ ਤੋਂ ਅਮਰੀਕਾ ਚਲੇ ਗਏ। ਜੁੜ ਚਾਕੋ ਇੱਕ ਵਿਦਿਆਰਥੀ ਸੀ ਜੋ ਕਿ ਪਾਰਟ ਟਾਈਮ ਕੰਮ ਵੀ ਕਰਦਾ ਸੀ। ਰਿਪੋਰਟ ਮੁਤਾਬਕ ਲੁੱਟ ਦੀ ਕੋਸ਼ਿਸ਼ ਕਰਨ ਦੌਰਾਨ 2 ਵਿਅਕਤੀਆਂ ਨੇ ਉਸ ਤੇ ਹਮਲਾ ਕੀਤਾ। ਇਸ ਸਾਲ ਸਾਹਮਣੇ ਆਈ ਇਹ ਦੂਸਰੀ ਘਟਨਾ ਹੈ, ਜਿਸ ਵਿੱਚ ਅਮਰੀਕਾ ਅੰਦਰ ਭਾਰਤੀ ਮੂਲ ਦੇ ਵਿਦਿਆਰਥੀ ਨੂੰ ਨਿਸ਼ਾਨਾ ਬਣਾ ਕੇ ਕਤਲ ਕੀਤਾ ਗਿਆ। ਇਸ ਤੋਂ ਪਹਿਲਾਂ ਆਂਧਰ ਪ੍ਰਦੇਸ਼ ਦੇ ਇੱਕ ਵਿਦਿਆਰਥੀ ਦੇ ਨਾਲ ਅਜਿਹਾ ਹੋਇਆ, ਜੋ ਕਿ 24 ਸਾਲ ਦਾ ਸੀ। ਇਹ ਘਟਨਾ 21 ਅਪ੍ਰੈਲ 2023 ਨੂੰ ਸਾਹਮਣੇ ਆਈ, ਜਿੱਥੇ ਅਮਰੀਕਾ ਦੇ ਇੱਕ ਸਟੇਸ਼ਨ ਤੇ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਅਧਿਕਾਰੀਆਂ ਵੱਲੋਂ ਇਸ ਮਾਮਲੇ ਦੇ ਸੰਬੰਧ ਵਿੱਚ ਵਧੇਰੇ ਜਾਂਚ ਕੀਤੀ ਜਾ ਰਹੀ ਹੈ। ਮੈਮੋਰੀਅਲ ਡੇ ਦੇ ਬਾਰੇ ਖਾਸ ਜਾਣਕਾਰੀ ਸਾਹਮਣੇ ਆਈ, ਜਿੱਥੇ ਰਾਸ਼ਟਰਪਤੀ ਬਾਈਡਨ ਨੇ ਇਸ ਦੀ ਵੀਡੀਓ ਖੁਦ ਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਵੀ ਸਾਂਝੀ ਕੀਤੀ ਹੈ। ਨੈਸ਼ਨਲ ਮੈਮੋਰੀਅਲ ਡੇ ਦੇ ਮੌਕੇ ਦੇ ਉੱਪਰ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਨੇ ਇਸ ਦੀ ਵੀਡੀਓ ਖੁਦ ਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਵੀ ਸਭ ਨਾਲ ਸਾਂਝੀ ਕੀਤੀ ਹੈ। ਮੌਕੇ ਦੀਆਂ ਕੀ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਕਿਸ ਤਰ੍ਹਾਂ ਦਾ ਇਹ ਸਮਾਗਮ ਰਿਹਾ, ਆਓ ਤੁਹਾਨੂੰ ਦਿਖਾਉਂਦੇ ਹਾਂ। For we must never forget the price that was paid to protect our democracy. We must never forget the lives these flags, flowers, and marble markers represent. A mother, a father, a son, a daughter, a sister, a spouse, a friend, an American. Every year we remember, and every year it never gets easier. To all those here and across the nation who are grieving the loss of a loved one who wore the uniform, our Gold Star families, to all those with loved ones still missing and unaccounted for, I know how painful it can be.
how it can rip open that black hole in the center of your chest you feel like you're just sinking into. Bringing you back to that exact moment you heard that knock on the door or the telephone ring. The exact moment you had to tell your children that mom or dad would not be coming home. The hurt is still real. It's still raw. Tomorrow marks 8 years since we lost our son, Bo. Our losses are not the same. He didn't perish in the battlefield. It was cancer that stole him from us a year after being deployed as a major in the United States Army National Guard in Iraq. As it is for so many of you, the pain of his loss is with us. ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ ਮਾਹਰਾਂ ਵੱਲੋਂ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਕਾਫੀ ਜ਼ਿਆਦਾ ਅੱਗੇ ਵੱਧ ਚੁੱਕੀ ਹੈ, ਪਰ ਇਸ ਦਾ ਖਤਰਾ ਵੀ ਪੈਦਾ ਹੋ ਸਕਦਾ ਹੈ। ਐਕਸਪਰਟਸ ਆਪਣੀ ਚਿੰਤਾ ਪ੍ਰਗਟਾਉਂਦੇ ਹੋਏ ਦਿਖਾਈ ਦਿੱਤੇ। ਆਰਟੀਫੀਸ਼ੀਅਲ ਇੰਟੈਲੀਜੈਂਸ ਮਨੁੱਖਤਾ ਵਾਸਤੇ ਇੱਕ ਵੱਡਾ ਖਤਰਾ ਹੈ। ਤਕਨੀਕੀ ਮਾਹਰਾਂ ਵੱਲੋਂ ਇਸ ਦੀ ਚੇਤਾਵਨੀ ਦਿੱਤੀ ਗਈ। ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਐਕਸਪਰਟ ਅਤੇ ਪ੍ਰੋਫੈਸਰਾਂ ਦਾ ਕਹਿਣਾ ਹੈ ਕਿ ਇੱਕ ਨਵੀਂ ਤਕਨੀਕ ਮਨੁੱਖਤਾ ਵਾਸਤੇ ਗੰਭੀਰ ਖਤਰਾ ਪੈਦਾ ਕਰ ਸਕਦੀ ਹੈ। ਇਸ ਤਕਨੀਕ ਨੂੰ ਇੱਕ ਖਤਰੇ ਵਜੋਂ ਦੇਖਣ ਸੰਬੰਧੀ ਸਰਕਾਰ ਨੂੰ ਅਪੀਲ ਕਰਨ ਵਾਲੇ ਮਾਹਰਾਂ ਵਿੱਚ ਓਪਨ AI ਦੇ CEO ਵੀ ਸ਼ਾਮਲ ਹਨ। ਸੈਂਟਰ ਫਾਰ AI ਸੇਫਟੀ ਨਾਮੀ ਗੈਰ ਮੁਨਾਫਾ ਸੰਸਥਾ ਵੱਲੋਂ ਪ੍ਰਕਾਸ਼ਿਤ 350 ਤੋਂ ਵੱਧ ਸਾਈਨ ਵਾਲੇ ਪੱਤਰ ਵਿੱਚ ਲਿਖਿਆ ਗਿਆ ਕਿ AI ਨੂੰ ਮਹਾਮਾਰੀ ਅਤੇ ਪਰਮਾਣੂ ਯੁੱਧ ਵਰਗੇ ਜ਼ੋਖਮਾਂ ਵਾਂਗ ਦੇਖਣਾ ਚਾਹੀਦਾ ਹੈ ਤੇ ਇਹ ਇੱਕ ਆਲਮੀ ਤਰਜੀਹ ਹੋਣੀ ਚਾਹੀਦੀ ਹੈ। ਇਹ ਪੱਤਰ ਅਜਿਹੇ ਵੇਲੇ ਆਇਆ ਹੈ ਜਦੋਂ ਅਮਰੀਕਾ ਅਤੇ ਯੂਰਪੀਅਨ ਯੂਨੀਅਨ ਦੀ ਵਪਾਰਕ ਅਤੇ ਤਕਨੀਕੀ ਕੌਂਸਲ ਸਵੀਡਨ ਵਿੱਚ ਮੀਟਿੰਗ ਕਰ ਰਹੇ ਹਨ, ਜਿੱਥੇ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਨਿਯਮਿਤ ਕਰਨ ਬਾਰੇ ਗੱਲ ਹੋਣ ਦੀ ਉਮੀਦ ਹੈ। ਬੈਜੀਓ, ਐਲਨ ਮਸਕ ਅਤੇ 1000 ਤੋਂ ਵੱਧ ਹੋਰ ਐਕਸਪਰਟਸ ਅਤੇ ਐਗਜ਼ੈਕਟਿਵ ਅਪ੍ਰੈਲ ਵਿੱਚ ਪਹਿਲਾਂ ਹੀ AI ਵਿੱਚ ਸਮਾਜ ਲਈ ਸੰਭਾਵੀ ਖਤਰੇ ਦੇ ਖਦਸ਼ੇ ਪ੍ਰਗਟਾ ਚੁੱਕੇ ਹਨ। AI ਦੇ ਹਾਲੀਆ ਵਿਕਾਸ ਅਤੇ ਅਜਿਹੇ ਟੂਲਸ ਤਿਆਰ ਕੀਤੇ ਹਨ ਜੋ ਮੈਡੀਕਲ ਡਾਇਗਨੋਸ ਤੋਂ ਲੈ ਕੇ ਕਾਨੂੰਨੀ ਸੰਖੇਪ ਲਿਖਣ ਤੱਕ ਕਈ ਐਪਸ ਵਿੱਚ ਵਰਤੇ ਜਾ ਸਕਦੇ ਹਨ। ਪਰ ਇਸ ਦੇ ਨਾਲ ਇਹ ਡਰ ਪੈਦਾ ਹੋ ਗਿਆ ਹੈ ਕਿ ਇਹ ਟੈਕਨੋਲੋਜੀ ਗੋਪਨੀਯਤਾ ਦੀ ਉਲੰਘਣਾ ਅਤੇ ਸ਼ਕਤੀਸ਼ਾਲੀ ਗਲਤ ਜਾਣਕਾਰੀ ਮੁਹਿੰਮਾਂ ਦਾ ਕਾਰਨ ਬਣ ਸਕਦੀ ਹੈ। ਨਾਲ ਹੀ ਆਪਣੇ ਆਪ ਸੋਚਣ ਵਾਲੀਆਂ ਸਮਾਰਟ ਮਸ਼ੀਨਾਂ ਵੀ ਸਮੱਸਿਆ ਖੜੀ ਕਰ ਸਕਦੀਆਂ ਹਨ। ਨਿਊਯਾਰਕ ਤੋਂ ਇੱਕ ਖਾਸ ਜਾਣਕਾਰੀ ਸਾਹਮਣੇ ਆਈ, ਜਿੱਥੇ ਗਵਰਨਰ ਵੱਲੋਂ ਇੱਕ ਖਾਸ ਅਪਡੇਟ ਦੱਸੀ ਗਈ ਹੈ। ਬਫਲੋ ਤੋਂ ਇਸ ਬਾਰੇ ਕੀ ਹੈ ਜਾਣਕਾਰੀ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਨਿਊਯਾਰਕ ਤੋਂ ਇੱਕ ਖਾਸ ਜਾਣਕਾਰੀ ਸਾਹਮਣੇ ਆਈ ਹੈ, ਜਿੱਥੇ ਗਵਰਨਰ ਵੱਲੋਂ ਆਪਣਾ ਪੱਖ ਰੱਖਿਆ ਗਿਆ। ਇਨਵਾਇਰਨਮੈਂਟ ਬੌਂਡ ਐਕਟ ਦੇ ਬਾਰੇ ਉਹਨਾਂ ਵੱਲੋਂ ਗੱਲ ਕੀਤੀ ਗਈ ਹੈ, ਜੋ ਕਿ ਬਫਲੋ ਦੇ ਨਾਲ ਜੁੜੀ ਹੋਈ ਅਪਡੇਟ ਹੈ। I'm not buying the 100-year event label anymore. It just doesn't seem to work because Mother Nature isn't paying attention to it. And so we broke records every single year in the terms of damage and velocity of the waves, and the damage that was done was horrific. So reality is we shouldn't be shocked anymore. We can't be shocked by the scale or the frequency of these so-called unforeseen events because they're no longer unforeseen. But maybe they weren't foreseen to enough people in our country. But they're seen by us here in the state of New York. And while we can't control it, we can prepare and control how we prepare and what we do to be ready. So from Buffalo to Brooklyn, we're going to continue fighting and preparing for the effects of climate change. So how do you do that? How do you do that? Well, first you take $4.2 billion and put it in the right places. And we're going to strengthen critical infrastructure, protect our communities from these storms and the severe flooding. We're already building a strong track record for getting these projects underway and funded, including right here in the Buffalo region. Think about the village of Depew, rehab sewer lines to help the overflow during high rain events. I've seen the flooding on the streets in Depew. This is an area we can help mitigate that. North Chautauqua Lake, we're doing improved treatment systems to help reduce the pollution in that beautiful lake. I've spent a lot of time in Chautauqua Lake as a child. It's gorgeous. How about zero-emission buses that transport our students? They're not standing at the bus stop inhaling all the fumes. We can make those changes right now. So we're going to be jump-starting a whole new level of collaboration with the people on the ground, the elected leaders, our advocates, and people who are involved in the science of this. So we're going to avert future disasters, but also we need to protect vulnerable populations.
who don't feel they have the political voice, the political clout to make sure their voices are heard. Because all too often, ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਅਮਰੀਕਾ ਤੋਂ ਸਾਹਮਣੇ ਆਈਆਂ। ਬਾਕੀ ਖਬਰਾਂ ਲਈ ਤੁਸੀਂ ਬਣੇ ਰਹੋ ਟੀਵੀ ਪੰਜਾਬ ਦੇ ਨਾਲ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ।